हाँ जी, स्वागत है जी आप सब का पंजाबी मिशी चैनल के उत्ते जी। लैके हाजिर आई दी नवी ताज़ी अपडेट शुरू करते हैं जी। अज दी कुछ खास खबर वीडियो एंड तक पूरी जरूर सुनियो ताकि तुम्हें सारी इनफॉर्मेशन अज दी नवी पता लग जाए। चैनल सबसक्राइब जरूर कर लिया करो जो वीर पहली बार आते चैनल पर, तो जिन्होंने पहलों तो करके रखे होना सारे का बहुत बहुत धन्यवाद। चलते हैं जी अज की पहली खबर दोबारा। अज की पहली खबर आ रही हैगी इटली ने एक समझौता किया है जी अल्बानिया कंट्री के नाल। यह समझौता हुआ है जिहड़े इमीग्रेशन लैके आ उन्होंने नाल समझौता किया गया। बेसिकली इटली ते अल्बानिया दे विच इह जिहड़ा समझौता होया इस दे चलदे आ साल दे विच 36,000 बंदा इह उत्थे अल्बानिया विच भेज सकदे इटली वाले, जिहड़ी कि इलीगल इमीग्रेशन नाल इटली विच एंटर हुंदे, जिहड़ी कि महीने दे 3,000 बंदा जा सकदा आ। उत्थे इह सेंटर बनाउण जा रहे आ, उह सेंटरां दे विच लोक रखे जाणगे ते जनवरी दो अगले साल मार्च फर मार्च अप्रैल तो यह काम स्टार्ट कर दिता जाना है। तो जिहड़े किश्तियां राही बंदे इटली विच आउणगे उन्होंने अल्बानिया कंट्री विच ट्रांसफर कर दिता जाना। इत्थे सिर्फ बंदे जिहड़े आ जी ट्रांसफर किए जाणगे, जिहड़ियां दी उम्र 18 साल तो छोटी है वो नहीं भेजे जाने, जां फिर जिहड़ियां औरतां आ जिन्हां दे बच्चे होण वाले आ उन्हां नूं नहीं भेजिया जाणा। सिर्फ औरतां जिहड़ियां नॉर्मल आ जां फिर जिन्ने भी बंदे आ उन्हां नूं उत्थे भेजे जाणगे। तो इस तो बाद हुण एक होर बयान आ रहा है ये दस्या जा रहा है जी, जिदा कि यूके ते रुआंडा कंट्री ने पहला एक समझौता किया कुछ समय पहला, जिद यूके वाले कह रहे थे भी जोड़े भी बंद यूके एंटर होंगे उन्होंने असं इतों रुआंडा कंट्री में भेज देना है। उही काम हुण इटली ने कर रहा है, जोड़े बंद इटली एंटर होंगे इटली ने ट्रांसफर बंदे अल्बानिया कर दिया करने हैं। बाकी इस देते हुण यूरोपियन यूनियन का बयान आना हाले बाकी है, क्योंकि 2018 में भी इदा का एक समझौता कर लगे थे तो यूरोप वालों इस मना कर दिता गया भी ये तुम्हें नहीं करना है, यूरोपीय यूनियन वालों उसनू पास नहीं किया गया सीगा। हुण इस वक्त इटली ने समझौता कर लिया है, बाकी अगे देखदा है हुण यूरोप इहदे ते ब्रक्सल दे उत्तों की फैसला आउंदा है। तो इटली दे फिलहाल समझौता यही है जी भी जिहड़े बंदे इटली विच हुण एंट्री करनगे उन्हां नू अल्बानिया दे विच ट्रांसफर कर दिता जाणा है, साल दा 36,000 बंदा ट्रांसफर उत्थे हो जाया करना है। इस तो बाद चलते हैं अगली खबर के वाल जी। अगली खबर आ रही है कि यह फ्रांस तो, फ्रांस के 100 बंदे अज बचाए गए हैं जी। ये बंदे गाजा के फसे हुए थे पिछले कई दिनों तो, अज इन्हों एवोकुएट किया गया उतों, तो इन्होंने जो बयान आया है कह रहे हैं भी इस वक्त उत्थे गाजा के हालात बहुत खराब है, लड़ाई काफ़ी व्डे लैवल पर लगी हुई है, तो बहुत लोग डरे हुए उत्थे डर का माहौल बनया हुआ है। तो जी इज़राइल की मिलटरी है जी बिल्कुल हुण गाजा सिटी जो सेंटर है वो पहुँच चुकी है, तो सेंटर के इज़राइल की इस वक्त मिलटरी लड़ाई कर रही है हमस के नाल। तो अज इज़राइल की जी मिलटरी है कल लिबनन कंट्री जोड़े आ उन्होंने 20 रॉकेट लॉन्च किए से उन्होंने इज़राइल के उत्ते, तो उन्होंने इज़राइल के उत्ते अटैक किया इस रॉकेट के हमले के नाल। इन दसिया जा रहा जी हूँ इस फड़िया गया आ मिसाइल है कितों लॉन्च हुई किड़े इलाके तो लॉन्च की गई। तो बाद जिहड़े इटली दे मिनिस्टर आ तजानी इन्हों का बयान आया अज, ये टोक्यो गए हुए है तो उत्थे मीटिंग है उन्होंने उत्थे जाके इन्हों का बयान आया जिहदे विच इन्हें दस्सिया भी इस वक्त एक ये जिहड़ी लड़ाई आ इसनों पॉज़ करन दी लोड़ है, क्योंकि जिहड़े लोग उत्थे गाजा दे विच फसे हुए आ उन्होंने किसी तरीके दे नाल कढ़ना पैना उत्थों, नहीं तो उन्होंने जान रिस्क दे विच लगातार। नाल दी नाल उन्होंने भी बयान आया जो कह रहे भी असीं जिहड़े जिन्ने भी पैलेस्टाइन दे लोग हैगे इटली नूं दे नाल खड़ा आ असीं उन्हां दी पूरी सपोर्ट कर रहे हैं, असीं उत्थे जाके पूरी सहूलत भी जिहड़ी आ प्रदान कर रहे हैं जो जो उन्हां नूं लोड़ हैगी आ। पर उन्हां दा इह कहिणा है जी भी जिहड़े हमास वाले आ इन्हां दा खात्मा होना जरूरी आ, ते इज़राइल चंगा काम कर रहा इन्हां दा खात्मा करके, जिहड़ी बाकी पॉपूलेशन आ उन्हां दे असीं नाल आ पैलेस्टाइन दे। सो बाकी देखदे हां जो उस समें विच किस तरीके दे नाल इह लड़ाई खत्म हुंदी आ जां अगे वधदी आ, क्योंकि फिलहाल तक इस लड़ाई दा खत्म हुण दी कोई संभावना नहीं दिख रही हैगी, ते लगातार लोकां दी जान जा रही आ। अगली खबर वाल चलते हैं। अगली खबर आ रही है जी इटली तो, इटली तो कुछ दिन पहले खबर दसी सी जिहदे विच इत्थे दे जिहड़े डाक्टरी आ जां जिहड़ी इत्थे दी हॉस्पिटल आ जिन्ने भी आ जिहड़े इन्हां दी कम्यूनिटी आ जां इन्हां दे सोसाइटी कह सकदे आं आपां, उन्हां वल्लों एक बयान दिता गया सी, उह कहिंदे सी वी जेकर सरकार ने साडे फैसले नहीं सुने साडी गल नहीं सुनी तो असीं हॉस्पिटल बंद करांगे, असीं हॉस्पिटल दे विच हड़ताल करांगे शॉपरो करांगे। फिलहाल इन्हां दी गल नहीं सुनी गई है कि जॉर्जा मिलोनी उन्होंने इन्हां दे नाल गलबात नहीं की कोई भी, तो हुण जिहड़े इन्हां दे वड्डे सिंधा काथी आ अनाओ असोमेद ते चीमो फासमेद, ये जिहड़े दो जिहड़े जाने आ जिहड़े कि हैड कह सकदे आ आपां, इन्हां वल्लों अज इक बयान दिता गया जिहदे विच इन्हां दस्सिया जी भी 5 दिसंबर 2023 नूं असीं वड्डे लैवल दे उत्ते शॉपरो करनी हड़ताल करनी हस्पतालां दे विच, क्योंकि उन्होंने कहना है जी भी हुण सानू इकट्ठे होने की लोड़ है, जिन्हें भी बंदे हस्पतालों में काम करते सानू इकट्ठे होने की लोड़ है, क्योंकि सानू इत्थों हस्पतालों विचों ये कढ़ना चाहते हैं सरकार जिहड़ी नवीं आई है, क्योंकि सरकार का कहना है भी लोगों प्राइवेट
ਹਸਪਤਾਲਾਂ ਵਿੱਚ ਭੇਜਿਆ ਜਾਵੇ, ਜਿਹਨਾਂ ਕਰਕੇ ਇਹਨਾਂ ਦੀ ਨੌਕਰੀਆਂ ਵੀ ਖਤਰੇ ਵਿੱਚ ਆ। ਹੁਣ ਇਹ ਸ਼ੋਪ ਰੋ ਜਿਹੜੀ ਹੈ ਇਹ 24 ਘੰਟਿਆਂ ਦੇ ਵਾਸਤੇ ਕੀਤੀ ਜਾਣੀ ਹੈ ਜੀ। ਬਾਕੀ ਇਹਨਾਂ ਦਾ ਇਹ ਵੀ ਕਹਿਣਾ ਵੀ ਇਹ ਪ੍ਰੋਟੈਸਟ ਅਸੀਂ ਹੁਣ ਇੱਕ ਦਿਨ ਦਾ ਫਿਲਹਾਲ ਸ਼ੁਰੂ ਕਰਨਾ, ਇਸ ਤੋਂ ਬਾਅਦ ਇਹ ਪ੍ਰੋਟੈਸਟ ਲੰਬਾ ਵੀ ਚੱਲ ਸਕਦਾ ਆ। ਹੁਣ ਜਿਹੜੀ ਪ੍ਰੋਬਲਮ ਇਹਦੇ ਵਿੱਚ ਇਹ ਹੈ ਜੀ ਵੀ ਇਹਨਾਂ ਦਾ ਕਹਿਣਾ ਆ ਵੀ ਜਿਹੜੇ ਹੁਣ ਸਰਕਾਰ ਨੇ ਅਗਲੇ ਸਾਲ ਦਾ ਬਜਟ ਲੈ ਕੇ ਆਈ ਹੈ, ਇਹਦੇ ਵਿੱਚ ਇਹਨਾਂ ਨੇ ਬਹੁਤ ਵੱਡੇ ਲੈਵਲ 'ਤੇ ਜਿਹੜਾ ਪੈਸਾ ਸੀਗਾ ਉਹ ਕੂਨੀਓ ਫਿਸਕਾਲੇ ਉੱਤੇ ਲਾ ਤਾ ਸਰਕਾਰ ਨੇ, ਲੋਕਾਂ ਦੇ ਬੂਸਤੇ ਪਾ ਕੇ ਵਧਾ ਤੇ ਆ, ਜਿਹੜੇ ਕਿ ਜ਼ਿਆਦਾ ਨਹੀਂ ਵਧੇ ਹੈਗੇ, 60-70 ਯੂਰੋ ਵੱਧ ਜਾਣਗੇ ਲੋਕਾਂ ਦੇ, ਉਹਦੇ ਉੱਤੇ ਸਰਕਾਰ ਨੇ ਬਹੁਤ ਵੱਡੇ ਲੈਵਲ ਦੇ ਉੱਤੇ ਇਨਵੈਸਟਮੈਂਟ ਕਰ ਦਿੱਤੀ ਅਗਲੇ ਸਾਲ ਦੇ ਬਜਟ ਦੇ ਵਿੱਚ। ਹਾਲਾਂਕਿ ਇਹ ਇਨਵੈਸਟਮੈਂਟ ਡਾਕਟਰੀ ਲਾਈਨ ਦੇ ਵਿੱਚ ਜ਼ਿਆਦਾ ਹੋਣੀ ਚਾਹੀਦੀ ਸੀਗੀ, ਕਿਉਂਕਿ ਇੱਥੇ ਜਿਹੜੇ ਡਾਕਟਰਸ ਆ ਜਿਹੜੇ ਮੈਡੀਕੋ ਆ ਇਹ ਹਫ਼ਤੇ ਦੇ 60 ਤੋਂ ਲੈ ਕੇ 62 ਘੰਟੇ ਕੰਮ ਕਰ ਰਹੇ ਇਸ ਵਕਤ। ਦੂਜੇ ਨੰਬਰ 'ਤੇ ਹਸਪਤਾਲਾਂ ਦੇ ਵਿੱਚ ਜਿਹੜਾ ਸਟਾਫ਼ ਦੀ ਬਹੁਤ ਜ਼ਿਆਦਾ ਕਮੀ ਆ ਜੀ, ਸਟਾਫ਼ ਬਹੁਤ ਘੱਟ ਹੈ। ਅਤੇ ਤੀਜੇ ਨੰਬਰ 'ਤੇ 75% ਡਾਕਟਰ ਐਸੇ ਜਿਹੜੇ ਇਸ ਵਕਤ ਬਰਨਆਊਟ ਕੰਡੀਸ਼ਨ ਦੇ ਵਿੱਚ ਚੱਲ ਰਹੇ ਆ। ਅਤੇ ਬਾਕੀ ਜਿਹੜੇ ਇਹਨਾਂ ਦੀਆਂ ਤਨਖਾਹਾਂ ਜਾਂ ਇਹਨਾਂ ਦੇ ਕੰਟਰੈਕਟ ਆ ਉਹਨਾਂ ਵਿੱਚ ਵੀ ਇਹਨਾਂ ਨੂੰ ਪ੍ਰੋਬਲਮ ਬਹੁਤ ਜ਼ਿਆਦਾ ਫੇਸ ਕਰਨੀ ਪੈ ਰਹੀ ਆ, ਜਿਸ ਦੇ ਚੱਲਦਿਆਂ ਇਹਨਾਂ ਨੇ ਕਿਹਾ ਵੀ ਸਾਨੂੰ ਫਿਲਹਾਲ ਅਸੀਂ ਸ਼ਾਂਤ ਨਹੀਂ ਬਹਿ ਸਕਦੇ, ਕਿਉਂਕਿ ਸਾਨੂੰ ਕੁਝ ਲੋਕ ਗੌਰਮੈਂਟ ਦੇ ਕਹਿ ਰਹੇ ਆ ਵੀ ਅਸੀਂ ਆਉਣ ਵਾਲੇ ਸਮੇਂ ਵਿੱਚ ਡਾਟਾ ਮੋਡੀਫਾਈ ਕਰ ਦੇਵਾਂਗੇ, ਪਰ ਸਾਨੂੰ ਇਹਨਾਂ 'ਤੇ ਵਿਸ਼ਵਾਸ ਨਹੀਂ ਹੈਗਾ ਜਦ ਤੱਕ ਇਸ ਨੂੰ ਕੰਪਲੀਟ ਚੇਂਜ ਨਹੀਂ ਹੁੰਦਾ। ਸੋ 5 ਦਸੰਬਰ ਨੂੰ ਜੀ ਵੱਡੇ ਲੈਵਲ ਦੇ ਉੱਤੇ ਹੜਤਾਲ ਕੀਤੀ ਜਾਣੀ ਆ ਹਸਪਤਾਲਾਂ ਦੇ ਵਿੱਚ, ਇਹ ਅੱਜ ਫੈਸਲਾ ਇਹਨਾਂ ਦਾ ਆਇਆ ਆ। ਜੇਕਰ ਕੋਈ ਇਹਨਾਂ ਦੀ ਗੱਲਬਾਤ ਉਸ ਤੋਂ ਪਹਿਲਾਂ ਬਣਦੀ ਹੈ ਸਰਕਾਰ ਦੇ ਨਾਲ ਤਾਂ ਹੋ ਸਕਦਾ ਸ਼ੋਪਰੋਂ ਨਾ ਹੋਵੇ, ਪਰ ਲੱਗਦਾ ਮੁਸ਼ਕਲ ਆ। ਇਸ ਤੋਂ ਬਾਅਦ ਚੱਲਦਿਆਂ ਜੀ ਅਗਲੀ ਖਬਰ ਦੇ ਵੱਲ, ਇਹ ਖਬਰ ਆ ਰਹੀ ਹੈਗੀ ਜੀ ਅਨਕੋਨਾ ਤੋਂ। ਇਹ ਅਨਕੋਨਾ ਦੇ ਵਿੱਚ ਇੱਕ ਲੜਕਾ ਕੰਮ ਕਰ ਰਿਹਾ ਸੀਗਾ ਜੀ, ਅੱਜ ਤੋਂ 20 ਸਾਲ ਪਹਿਲਾਂ ਦੀ ਘਟਨਾ ਆ ਇਹ। ਉਸ ਵਕਤ ਇਸ ਲੜਕੇ ਦੀ ਉਮਰ 19 ਸਾਲ ਦੀ ਸੀਗੀ ਅਤੇ ਇਹ ਇੱਕ ਆਕੁਆ ਪਾਰਕ ਦੇ ਵਿੱਚ ਕੰਮ ਕਰਦਾ ਹੁੰਦਾ ਸੀ ਅਨਕੋਨਾ ਦੇ ਵਿੱਚ। ਉਸ ਟਾਈਮ ਜਿਸ ਵਕਤ ਇਹ ਕੰਮ ਕਰ ਰਿਹਾ ਸੀਗਾ ਜੀ ਅੱਜ ਤੋਂ 20 ਸਾਲ ਪਹਿਲਾਂ, ਇਸ ਲੜਕੇ ਦਾ ਪੈਰ ਸਲਿੱਪ ਕਰ ਗਿਆ ਸੀ, ਜਿਸ ਤੋਂ ਬਾਅਦ ਇਹ ਕਾਫੀ ਜ਼ਿਆਦਾ ਸੱਟ ਲੱਗੀ ਸੀ ਉੱਥੇ। ਸੱਟ ਲੱਗਣ ਦੇ ਕਾਰਨ ਇਹ ਲੜਕਾ ਪੈਰਾਲਾਈਜ਼ ਹੋ ਗਿਆ ਸੀਗਾ, ਇੰਨੀ ਜ਼ਿਆਦਾ ਸੱਟ ਲੱਗੀ ਸੀ ਇਸ 'ਤੇ। ਉਦੋਂ ਤੋਂ ਲੈ ਕੇ ਹੁਣ ਤੱਕ ਇਸ ਨੂੰ ਕੋਈ ਵੀ ਪੈਸਾ ਨਹੀਂ ਮਿਲਿਆ, ਅਤੇ ਹੁਣ ਫੈਸਲਾ ਆਇਆ ਜੀ 20 ਸਾਲਾਂ ਬਾਅਦ ਵੀ ਇਸ ਨੂੰ 6,32,000 ਯੂਰੋ ਦਾ ਜਿਹੜਾ ਡੈਮੇਜ ਹੋਇਆ ਇਸ ਦਾ ਰਿਸਰਚੀ ਮਿਹਨਤ ਕੀਤਾ ਜਾਵੇ, ਇਸ ਨੂੰ ਡੈਮੇਜ ਦੀ ਭਰਪਾਈ ਕੀਤੀ ਜਾਵੇ 20 ਸਾਲਾਂ ਬਾਅਦ। ਇਸ ਤੋਂ ਬਾਅਦ ਚੱਲਦੇ ਹਾਂ ਅਗਲੀ ਖਬਰ ਦੇ ਵੱਲ। ਅਗਲੀ ਖਬਰ ਆਪਣੀ ਆ ਰਹੀ ਹੈਗੀ ਹੈ 8 ਤਰੀਕ ਹੈ, ਕੱਲ੍ਹ ਨੂੰ 8 ਨਵੰਬਰ ਹੈ, ਅਤੇ ਕੱਲ੍ਹ ਦੇ ਵਾਸਤੇ ਵੈਦਰ ਦਾ ਫਿਰ ਤੋਂ 8 ਸਟੇਟਾਂ ਦੇ ਵਿੱਚ ਮੌਸਮ ਦਾ ਅਲਰਟ ਜਾਰੀ ਆ। ਮੌਸਮ ਹੁਣ ਅੱਜ ਸਾਫ਼ ਰਿਹਾ ਥੋੜ੍ਹੇ ਇਲਾਕਿਆਂ ਦੇ ਵਿੱਚ, ਅਤੇ ਕੱਲ੍ਹ ਤੋਂ ਮੌਸਮ ਹੁਣ ਫਿਰ ਖਰਾਬ ਹੋਣ ਜਾ ਰਿਹਾ ਆ। ਹੁਣ ਜਿਹੜਾ ਪਹਿਲਾਂ ਮੌਸਮ ਆਇਆ ਸੀ ਖਰਾਬ ਹੋਇਆ ਸੀ, ਸੀਰੀਅਨ ਨਾਮ ਦਾ ਇੱਕ ਟੈਂਪੈਸਟੇ ਆਇਆ ਸੀਗਾ ਇਟਲੀ ਦੇ ਵਿੱਚ, ਜਿਹਦੇ ਕਰਕੇ ਕਾਫ਼ੀ ਜ਼ਿਆਦਾ ਬਾਰਿਸ਼ ਹੋਈ ਹੈ, ਅਤੇ ਹੁਣ ਇੱਕ ਨਵਾਂ ਟੈਂਪੈਸਟੇ ਆ ਜਿਹਦਾ ਨਾਮ ਹੈਗਾ ਡੋਮਿਨਗੋਸ। ਇਸ ਦੇ ਨਾਲ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਮੀਂਹ ਕਾਫ਼ੀ ਪਵੇਗਾ ਇਟਲੀ ਦੇ ਵਿੱਚ ਫਿਰ ਤੋਂ, ਅਤੇ ਇਸ ਦੇ ਨਾਲ ਜੀ ਹੁਣ ਠੰਡ ਇਸ ਵਕਤ ਕਾਫ਼ੀ ਜ਼ਿਆਦਾ ਵਧਣੀ ਹੈ ਇਕਦਮ। ਕੱਲ੍ਹ ਨੂੰ 8 ਤਰੀਕ ਹੈ, ਕੱਲ੍ਹ ਵਾਸਤੇ ਵੇਨੇਤੂ ਸਟੇਟ ਦੇ ਵਿੱਚ ਔਰੇਂਜ ਅਲਰਟ ਜਾਰੀ ਆ ਜੀ। ਇਸ ਤੋਂ ਇਲਾਵਾ ਬਾਕੀ ਜਿਹੜੀਆਂ ਸਟੇਟਸ ਆ ਜਿਨ੍ਹਾਂ ਵਿੱਚ ਕਲਾਬਰੀਆ ਆਉਂਦਾ ਆ, ਏਮੀਲੀਆ ਰੋਮਾਨੀਆ ਆਉਂਦਾ ਆ, ਬਾਜ਼ਲੀਕਾਤਾ ਆਉਂਦਾ ਆ, ਕੰਪਾਨੀਆ ਆਉਂਦਾ ਆ ਅਤੇ ਪੂਲੀਆ ਆਉਂਦਾ, ਇਹਨਾਂ ਸਟੇਟਸ ਦੇ ਵਿੱਚ ਯੈਲੋ ਅਲਰਟ ਜਾਰੀ ਆ। ਬਾਕੀ ਜੇਕਰ ਆਲ ਓਵਰ ਇਟਲੀ ਦੀ ਗੱਲ ਕਰੀਏ ਤਾਂ ਕੱਲ੍ਹ ਵਾਸਤੇ ਜਿਹੜਾ ਮੌਸਮ ਆ, ਮੌਸਮ ਬਦਲਵਾਈ ਰਹਿਣ ਦੀ ਸੰਭਾਵਨਾ ਕਾਫ਼ੀ ਇਲਾਕਿਆਂ ਦੇ ਵਿੱਚ ਬਣੀ ਹੋਈ ਆ, ਅਤੇ ਇਹ ਕਈਆਂ ਇਲਾਕਿਆਂ ਵਿੱਚ ਕੱਲ੍ਹ ਨੂੰ ਕਾਫ਼ੀ ਜ਼ਿਆਦਾ ਹਾਈ ਇੰਟੈਂਸਿਟੀ ਦਾ ਮੀਂਹ ਵੀ ਪੈਣ ਦੀ ਸੰਭਾਵਨਾ ਦੱਸੀ ਹੋਈ ਆ। ਅਤੇ ਇਹਨਾਂ ਸਟੇਟਸ ਤੋਂ ਇਲਾਵਾ ਬਾਕੀ ਇਟਲੀ ਦੀ ਜਿਹੜੀਆਂ ਹੋਰ ਸਟੇਟਸ ਹੈਗੀਆਂ ਉਹਨਾਂ ਵਿੱਚ ਮੌਸਮ ਕੱਲ੍ਹ ਨੂੰ ਸਾਫ਼ ਰਹਿਣ ਵਾਲਾ ਆ ਅਤੇ ਧੁੱਪ ਨਿਕਲਣ ਦੀ ਸੰਭਾਵਨਾ ਹੈਗੀ ਆ। ਬਾਕੀ ਨੌਰਥ ਇਟਲੀ ਵਿੱਚ ਟੈਂਪਰੇਚਰ ਕੱਲ੍ਹ ਨੂੰ ਡਾਊਨ ਚਲੇ ਜਾਣਾ ਆ ਜੀ, ਹੋਰ ਘੱਟ ਜਾਣਾ ਆ, ਸਵੇਰ ਨੂੰ ਟੈਂਪਰੇਚਰ 5 ਡਿਗਰੀ ਤੋਂ ਵੀ ਥੱਲੇ ਚਲੇ ਜਾਣਾ ਆ, ਅਤੇ ਸਾਊਥ ਵਿੱਚ ਵੀ ਟੈਂਪਰੇਚਰ ਲਗਾਤਾਰ ਘੱਟ ਜਾਣਾ ਆ। ਇਸ ਤੋਂ ਬਾਅਦ ਜੀ ਅਗਲੀ ਖਬਰ ਆ ਰਹੀ ਬ੍ਰਾਜ਼ੀਲ ਤੋਂ। 23 ਸਾਲ ਦੀ ਇੱਕ ਲੜਕੀ ਜਿਸ ਵਕਤ ਆਪਣੇ ਕਿਸੇ ਬੋਏਫ੍ਰੈਂਡ ਦੇ ਨਾਲ ਜਾ ਰਹੀ ਸੀਗੀ ਬਾਹਰ, ਅਤੇ ਉਹ ਇੱਕ ਵੀਡੀਓ ਸ਼ੂਟ ਕਰ ਰਹੇ ਸੀਗੇ, ਅਤੇ ਉਸੇ ਵਕਤ ਜਿਹੜਾ ਦਾ ਲੜਕਾ ਸੀਗਾ ਜੀ ਉਸਨੇ ਪਿਸਤੌਲ ਕੱਢੀ ਹੈ, ਅਤੇ ਪਿਸਤੌਲ ਕੱਢ ਕੇ ਉਸ ਲੜਕੀ 'ਤੇ ਗੋਲੀ ਮਾਰ ਦਿੱਤੀ। ਵਜ੍ਹਾ ਨਹੀਂ ਪਤਾ ਇਸਦੀ ਕੀ ਸੀਗੀ, ਪਰ ਉਹ ਜਿਹੜੀ ਵੀਡੀਓ ਸੀਗੀ ਵੀਡੀਓ ਉਸਦੇ ਫੋਨ ਦੇ ਵਿੱਚ ਹੀ ਰਹਿ ਗਈ, ਅਤੇ ਉਹ ਵੀਡੀਓ ਹੁਣ ਪੁਲਿਸ ਨੂੰ ਲੱਭੀ ਆ। ਅਗਲੀ ਖਬਰ ਆ ਰਹੀ ਹੈ ਜੀ ਸਰਦੇਨੀਆ ਤੋਂ। ਸਰਦੇਨੀਆ ਦੇ ਵਿੱਚ ਇੱਕ ਇਲਾਕਾ ਲੱਗਦਾ ਅਰਜ਼ਖੇਨਾ, ਇਸ ਇਲਾਕੇ ਦੇ ਵਿੱਚ ਇੱਕ 17 ਸਾਲ ਦੀ ਲੜਕੀ ਦੇ ਨਾਲ ਇੱਕ ਗਰੁੱਪ ਦੇ ਵੱਲੋਂ ਵਾਇਲੈਂਸ ਕੀਤੀ ਗਈ ਆ। ਇਸ ਦੇ ਵਿੱਚ 2 ਅਰੈਸਟ ਬੰਦੇ ਕਰ ਲਏ ਆ, ਅਤੇ ਬਾਕੀ ਹਾਲੇ ਜਾਂਚ ਹੋ ਰਹੀ ਆ ਬਾਕੀ ਗਰੁੱਪ ਦੀ। ਇਸ ਤੋਂ ਬਾਅਦ ਜੀ ਕਿਸੇ ਵੀਰ ਦਾ ਕਮੈਂਟ ਸੀ, ਇਹਦੇ ਵਿੱਚ ਪੁੱਛ ਰਹੇ ਸੀਗੇ ਭਾਅ ਜੀ ਕਿਸੇ ਵਕੀਲ ਦਾ ਸਾਨੂੰ ਕੋਈ ਕੰਟੈਕਟ ਦੇ ਸਕਦੇ ਤੁਸੀਂ, ਕਿਉਂਕਿ ਅਸੀਂ ਪੇਪਰ ਭਰਨੇ ਆ ਆਪਣੇ, ਅਤੇ ਤੁਹਾਨੂੰ ਜੇਕਰ ਤੁਸੀਂ ਕਿਸੇ ਜਾਣ ਪਛਾਣ ਹੋਵੇ ਤੁਹਾਡੀ। ਉਹ ਨੰਬਰ ਤਾਂ ਹੈ ਪਰ ਵੀਰ ਅਸੀਂ ਤੁਹਾਨੂੰ ਦੇ ਨਹੀਂ ਸਕਦੇ, ਕਿਉਂਕਿ ਔਨਲਾਈਨ ਅਸੀਂ ਕਿਸੇ ਦੀ ਪਬਲਿਸਿਟੀ ਨਹੀਂ ਕਰਦੇ ਹੈਗੇ, ਜਿਸ ਦੇ ਚੱਲਦਿਆਂ ਤੁਸੀਂ ਜੇਕਰ ਕਿਸੇ ਵੀ ਵਕੀਲ ਦੇ ਕੋਲ ਜਾਣਾ ਤੁਸੀਂ ਆਪ ਟਰਾਈ ਕਰੋ, ਕਿਉਂਕਿ ਬਾਈ ਦਾ ਵੈਸੇ ਤਾਂ ਨੰਬਰ ਦੇ ਦਈਏ ਅਤੇ ਫਿਰ ਪੇਪਰ ਬਾਅਦ 'ਚ ਨਾ ਨਿਕਲਣ, ਫਿਰ ਤੁਸੀਂ ਕਹਿਣਾ ਵੀ ਸਾਨੂੰ ਗਲਤ ਵਕੀਲ ਦੇ ਕੋਲ ਫਸਾ ਤਾ। ਸੋ ਇਸ ਕਰਕੇ ਇਹਦੇ ਵਿੱਚ ਤੁਹਾਨੂੰ ਅਸੀਂ ਹੈਲਪ ਨਹੀਂ ਕਰ ਸਕਦੇ, ਨੰਬਰ ਤੁਹਾਨੂੰ ਅਸੀਂ ਕਿਸੇ ਵੀ ਦਾ ਨਹੀਂ ਦੇ ਸਕਦੇ ਹੈਗੇ, ਤੁਸੀਂ ਆਪ ਟਰਾਈ ਕਰ ਸਕਦੇ ਹਾਂ।
ਬਾਕੀ ਇਹ ਹੈਗੀਆਂ ਜੀ ਆਪਣੇ ਅੱਜ ਦੇ ਕੁਝ ਨਵੀਆਂ ਤਾਜ਼ੀਆਂ ਅਪਡੇਟਸ ਮਿਲਦੀਆਂ ਕੱਲ੍ਹ ਦੀਆਂ ਖਬਰਾਂ ਦੇ ਨਾਲ। ਤੁਸੀਂ ਆਪਣਾ ਕੀਮਤੀ ਸਮਾਂ ਕੱਢਿਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਵੀਡੀਓ ਦੇਖਣ ਦੇ ਵਾਸਤੇ। ਆਪਣੇ ਤਾਂ ਆਪਣੇ ਪਰਿਵਾਰ ਦਾ ਧਿਆਨ ਰੱਖਿਓ, ਤਦ ਤੁਹਾਡੀ ਸਾਰਿਆਂ ਦਾ ਧੰਨਵਾਦ।